मैं सोनू छाप कि फड़ा तो दिती नमारी तो छाप है नहीं। रोटी पुछ दी पहला बेबे रोटी लिया तेन तू दवाई लेनी होनी फिर ना पुत भुख जी नहीं हैगी मैं चाह पी ली दो तीन बारी बेबे ता ही तो मैं तेन कहा थी भी तू चाह ना पी तेन भुख नहीं लगनी छेती चल कोई ना सुखपाल दवाई तो तू लिया दे मैं पिनी खाली सी ना चाह ना हाँ सच चल मैं दवाई तो लिया देनी बेबे मैं तो कि निरना कार जाना हो तेरा हजे निरना कार जा तुर ही फिर तीन बारी चाह पी ली एक पिनी खा ली चल ठीक है बेबे लिया मैं दवाई आ गए तुसी हाँ आज तो उत्थे तू ही पा रखी थी की मोटर ते तेजा हो गया उत्थे बैली का बग्गा हो गया अच्छा। उत्थे बैठे थी सारे नहीं पशुआं दी निगाह मैं गिल्ली कणक च बड़ जांदे ने गा वाला चल वधिया है नाले सेक लाने ओ होर मैं उन्होंने कहता मैं चाह बनवा के लिया ना मैं कुट चलो कोई ना लाई जो बनानी है मैं हाँ, चल बना देनी हां तीन जने ने ओ अच्छा चार हो गए चार जने हां ला के इन्नी च पा दूं छोटी च बना दे हां जे वड्डी च पाउनी वड्डी च पा दूंगी आ गया बस 10 मिनट ही लगणगे सच बेबे ओ लंबड़ा जगिंदर अज बाली बोलदा सी कहना एक हफ्ते च मेरे पैसे देने दे दो नहीं मैं थाने जाऊं ले दस थाने वाले की पैसे दवा देंगे नाले असि कड़क किते भज्जे जाने आ जे मुकरे होइए तां कह ओ तां तेरी गल ठीक है बेबे मुकरे तां नहीं हैगे बेचारा ओ भी की करे टाइम भी बहुत हो गया ना ओदे गिरा सारे दी गल है बेबे आपा एक महीने दा कह के लख रुपया फड़े सी ना 9-10 महीने हो गए फिर भी हां फड़या तां महीने दा कह के थी की करिए आपा औखे ही वाले आ मोड़ ही नहीं गए मैनू तां लाए नहीं समझ आउंदी हैगी रब दा पता नहीं अपने नाल की बैर हैगा दिनों दिन औखे हो ही जाने आगे तीन किलिया च डेढ़ रह गया करजा चढ़िया पे अपने ते तां मान माणा सच्ची अपने ते तां ना बाली गरीबी आ गई सही गल है बेबे रब तां मेरा विश्वास ही उठे पे नड़े बेबे तू किन्नी पाठ पूजा करदी है रब नूं अपने ते तरस नहीं आउंदा कोई गल नहीं पुत किते ना किते तां तरस आऊगा ही उहनूं ना बेबे आउंदा नहीं दिंदा मैनूं तां जमी विश्वास नहीं रहा रब ते ना पुत ओह ते विश्वास नहीं आपां खत्म कर दे महाराज तो मैं बहुत भरोसा है मैं नहीं बेबे हूँ किसी मंदिर गुरुद्वारे मत्था टेक के नंगे करदा ना बोलिया ऐ नहीं कही तो होंगे विश्वास नहीं आप खत्म कर सकते मैनू तो बहुत भरोसा है मैं तो हूँ जोगिंदर की सोच लग रही है पैसे तो आप दिते नहीं जाने जे ठाने वग गया फिर आप करांगे कोई गल नहीं पुत मैं उन्होंने घर जा आऊंगी हथ पला बन लाँगे भी भाई असं बहुत औखे हुए पे हाँ भी जे साडे कोल किसी पासों पैसे आ गए वो दे देंगे सोडे ना बेबे उन्हें नहीं सुननी गल अपनी बंदी अड़ब वाला है साले औखे हुए पे हैं मंगे पुत मेरा तो ऐ इरादा है भी तेरी मामी होर को लाया वा एक अद्धी रात मेरा तो मन जी वाला उदास है ता करके कहनी हाँ कोई गल नहीं बेबे देख ले लाया फिर और की चल फिर तू ऐ करी रोटी तेरे चाचे के खा ली एक दो दिन तू फिक्र ना कर बेबे मैं तो ला लू दो मनिया साग पिया तो हैगा अपने दो दिन चलू मैं तो ऐ कहती थी भी की हथ फुकेगा ना ना कुछ नहीं होंगे चल तेरी मर्जी है फिर ऐ कर ली तू दस सारे ठीक थे ठीक ठाक मंगे वर्गे सारे ठीक ने पूरी बैठोगे अंदर जाओगे चल पूरी बैठ जाने बैजो इधर बैजो होर सुना भुआ गोडे गिटे दा की हाल है बस जिहड़े दिन लंघी जांदे ने वधिया चलो होर महिंदर कोल किधर गई अंदर ही है भुआ मैं सद्दी आ लेनी है सद के बेबे भुआ आई है
ਹੋਰ ਸਤਿ ਸ੍ਰੀ ਅਕਾਲ ਭਾਬੀ ਸਤਿ ਸ੍ਰੀ ਅਕਾਲ ਬੀਬੀ ਹੋਰ ਕਿਵੇਂ ਠੀਕ ਠਾਕ ਹੋਰ ਪਰਿਵਾਰ ਠੀਕ ਹੈ ਸਾਰਾ ਹਾਂ ਠੀਕ ਹੈ ਵਧੀਆ ਬਾਈ ਇੱਧਰ ਬਹਿ ਜਾਂਦੀ ਚੱਲ ਕੋਈ ਨਹੀਂ ਹੋਰ ਬਾਈ ਮੰਗਾ ਠੀਕ ਹੈ ਹਾਂ ਮੰਗਾ ਠੀਕ ਹੈ ਭਾਬੀ ਤੇਰਾ ਬਲੱਡ ਜਿਹਾ ਠੀਕ ਹੈਗਾ ਹਾਂ ਠੀਕ ਹੈ ਗੋਲੀ ਲੱਗੀ ਹੋਈ ਹੈ ਬਾਈ ਅੱਛਾ ਹਾਂ ਗੋਲੀ ਚੱਲੀ ਜਾਂਦੀ ਰੋਜ਼ ਦੀ ਹਾਂ ਫਿਰ ਦਵਾਈ ਤਾਂ ਇਹ ਡੇਲੀ ਲੈਣੀ ਪੈਂਦੀ ਹੈ ਮੈਂ ਪਾਣੀ ਲੈ ਕੇ ਆਉਣੀ ਬੁਆ ਤੁਸੀਂ ਪਾਣੀ ਰਹਿਣ ਦੇ ਸੁਖਪਾਲ ਪਾਣੀ ਨੂੰ ਜੀ ਨਹੀਂ ਕਰਦਾ ਜਿਵੇਂ ਅੱਛਾ ਅੱਛਾ ਹੋਰ ਠੰਡ ਲੋੜ ਆਉਂਦੀ ਹੈ ਬਹਿ ਜਾ ਹੋਰ ਬਾਈ ਠੰਡ ਤਾਂ ਐਤਕੀ ਬਹੁਤ ਜ਼ਿਆਦਾ ਹੈ ਐਤਕੀ ਜਣਾ ਵੱਧ ਲੱਗਦੀ ਹੈ ਹਾਂ ਬੁਆ ਠੰਡਾ ਹੈ ਤਾਂ ਆਪਣੇ ਵਟ ਕੱਢੇ ਪੈਣੇ ਐਤਕੀ ਐਂ ਜੀ ਕਰਦਾ ਰਜਾਈ ਚੋਂ ਨਿਕਲੀਏ ਪਰ ਸਰਦਾ ਨਹੀਂ ਕਰੀਏ ਕੀ ਹਾਂ ਸਰਦਾ ਕਿੱਥੇ ਆ ਪੁੱਤ ਕੰਮ ਧੰਦਾ ਤਾਂ ਕਰਨਾ ਹੀ ਪੈਂਦਾ ਨਹੀਂ ਜੱਸਾ ਵੀ ਖੇਤ ਗਿਆ ਹੋਊਗਾ ਪੁੱਤ ਹਾਂ ਬਾਈ ਖੇਤ ਹੀ ਗਿਆ ਹਾਂ ਬੁਆ ਤੇ ਕਈ ਜਣੇ ਰਲ ਕੇ ਤੂੰ ਹੀ ਪਾਲਾਂਦੇ ਨੇ ਬੈਠੇ ਰਹਿੰਦੇ ਨੇ ਸਿੱਕ ਜਾਂਦੇ ਰਹਿੰਦੇ ਨੇ ਨਾ ਖੇਤ ਦੀ ਨਿਗਾ ਰਹਿੰਦੀ ਹੈ ਚੱਲ ਵਧੀਆ ਨਿਗਾ ਰਹਿੰਦੀ ਹੈ ਖੇਤ ਦੀ ਹੋਰ ਬੁਆ ਠੀਕ ਠਾਕ ਹੈ ਸਭ ਹਾਂ ਪੁੱਤ ਠੀਕ ਠਾਕ ਹੈ ਜਿਹੜਾ ਟਾਈਮ ਲੰਘੀ ਜਾਂਦਾ ਹੋਰ ਮੰਗਾ ਠੀਕ ਹੈ ਖੇਤੀਬਾੜੀ ਠੀਕ ਹੈ ਉਹਦੀ ਹਾਂ ਠੀਕ ਹੈ ਪੁੱਤ ਮੰਗਾ ਵੀ ਠੀਕ ਹੈ ਖੇਤੀਬਾੜੀ ਪੁੱਤ ਡੂੜ ਕਿੱਲੇ ਨਾਲ ਕੀ ਬਣਦਾ ਹੈ ਔਖੇ ਸੌਖੇ ਗੁਜ਼ਾਰਾ ਕਰੀ ਜਾਂਦੇ ਆ ਬਸ ਪੁੱਤ ਗੁਜ਼ਾਰਾ ਕਾਹਦਾ ਰੋਟੀ ਖਾਈ ਜਾਂਦੇ ਆ ਔਖੇ ਸੌਖੇ ਨਾ ਔਖੇ ਸੌਖੇ ਵਾਲੀ ਕਿਹੜੀ ਗੱਲ ਹੈ ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਰੋਟੀ ਮਿਲੀ ਜਾਵੇ ਉਹੀ ਬਹੁਤ ਵਧੀਆ ਹੈ ਹਾਂ ਗੱਲ ਤਾਂ ਠੀਕ ਹੈ ਨਾਲੇ ਬਾਹੀ 'ਚੋਂ ਅੱਜ ਕੱਲ੍ਹ ਬਚਦਾ ਨਹੀਂ ਕੁਛ ਹੁਣ 5 ਕਿੱਲੇ ਨੇ ਸਾਡੇ ਕੋਲ ਫਿਰ ਵੀ ਕੁਛ ਨਹੀਂ ਬਚਦਾ ਹੈਗਾ ਬਾਹੀ ਵੀ 20-30 ਕਿੱਲੇ ਵਾਲਿਆਂ ਦੀ ਰਹਿ ਗਈ ਵੱਡੇ ਬੰਦਿਆਂ ਦੀ ਇਹਨਾਂ ਕੋਲ ਹੈਗੇ ਨੇ ਹਾਂ ਇਹ ਵੀ ਤੇਰੀ ਗੱਲ ਠੀਕ ਹੈ ਆਏ ਭੂਆ ਰੱਬ ਦਾ ਸ਼ੁਕਰ ਹੈ ਵੀ ਕਿਸੇ ਦਾ ਦੇਣਾ ਨਹੀਂ ਕੁਛ ਵਧੀਆ ਕਬੀਲਦਾਰੀ ਚੱਲੀ ਜਾਂਦੀ ਹੈ ਜੇ ਅਮੀਰ ਨਹੀਂ ਤਾਂ ਗਰੀਬ ਵੀ ਨਹੀਂ ਹੈਗੇ ਇੰਨਾ ਹੀ ਸ਼ੁਕਰ ਹੈ ਰੱਬ ਦਾ ਆਏ ਪੈਸੇ ਜੁੜਦੇ ਤਾਂ ਹੈ ਨਹੀਂ ਬਸ ਕਬੀਲਦਾਰੀ ਵਧੀਆ ਚੱਲੀ ਜਾਂਦੀ ਹੈ ਹਾਂ ਇਹ ਤਾਂ ਠੀਕ ਹੈ ਤੁਸੀਂ ਤਾਂ ਜੱਸੇ ਫੇਰ ਵੀ ਠੀਕ ਹੋ ਬਾਈ ਸਾਡੇ ਬੈਲ ਵੀ ਕਾਸੇ ਦਾ ਹੈ ਨਹੀਂ ਜਵਾਖਾਂ ਨੂੰ ਕੁੱਟ ਚਾਹਦੀ ਤਾਂ ਜ਼ਰੂਰ ਬੈਲ ਹੈ ਹੋਰ ਕਾਸੇ ਚੀਜ਼ ਦਾ ਬੈਲ ਹਾਂ ਇਹ ਤਾਂ ਠੀਕ ਹੈ ਮੇਰਾ ਨਾ ਮਨ ਜਿਹਾ ਉਦਾਸ ਸੀ ਕਈ ਦਿਨਾਂ ਦਾ ਬਾਈ ਦੀ ਯਾਦ ਬਾਹਲੀ ਆਈ ਜਾਂਦੀ ਸੀ ਮੈਂ ਆਖਿਆ ਮੰਗੇ ਨੂੰ ਮਾਂ ਤੇਰੀ ਮਾਮੀ ਹੋਰਾਂ ਕੋਲ ਗੇੜਾ ਮਾਰ ਕੇ ਆਉਂਦੀ ਹਾਂ ਮੈਂ ਤਾਂ ਚੱਲ ਵਧੀਆ ਕਰਿਆ ਬਾਈ ਮੈਂ ਵੀ ਕਈ ਦਿਨਾਂ ਦੀ ਸੋਚੀ ਜਾਂਦੀ ਸੀ ਮੈਂ ਆਖਿਆ ਇਹਨਾਂ ਦੀ ਭੂਆ ਨੇ ਗੇੜਾ ਹੀ ਨਹੀਂ ਮਾਰਿਆ ਖਾਸੇ ਦਿਨ ਲਾਤੇ ਹੋਰ ਭਾਬੀ ਘਰਾਂ 'ਚੋਂ ਨਿਕਲ ਹੀ ਨਹੀਂ ਜਾਂਦਾ ਕਰਾਂ ਕੀ ਇੱਕ ਤਾਂ ਮੈਂ ਚੁੱਲ੍ਹੇ 'ਤੇ ਇਕੱਲੀ ਜਾਣੀ ਹਾਂ ਮੰਗੇ ਦੀ ਰੋਟੀ ਦਾ ਔਖਾ ਹੋ ਜਾਂਦਾ ਬੇਜੱਸੇ ਸੰਨੀ ਰਵਾਤੀ ਨਾ ਰਲਾਈ ਨਹੀਂ ਬੇਬੇ ਪੁੱਤ ਪਸ਼ੂਆਂ ਨੂੰ ਬਾਹਰ ਨਾ ਕੱਢੀ ਅੱਜ ਠੰਡ ਬਹੁਤ ਹੈ ਨਾ ਨਾ ਬਾਹਰ ਨਹੀਂ ਕੱਢਦੇ ਹਾਂ ਅੰਦਰੀ ਤੂੰ ਹੀ ਤਾਂ ਹੀ ਲਾ ਦਿੰਦਾ ਅੰਦਰੀ ਰਲਾਉਣਾ ਮੈਂ ਹਾਂ ਅੰਦਰੀ ਰਲਾ ਦੇਣਾ ਫਿਰ ਬਾਹਰੇ ਤਾਂ ਅੱਜ ਕੋਣ ਕੱਢਦੇ ਉਹ ਸੱਚੇ ਸੁਪਾਲ ਮੈਂ ਸੰਨੀ ਕਰਨ ਜਾਂਦਾ ਆਹ ਛਾਂਪ ਰੱਖੀ ਕਾ ਉਦੇ ਪਰਸੋਂ ਵੀ ਖੁੱਲੀ 'ਚ ਡਿੱਗੀ ਤੀ ਯਾਰ ਥੋੜ੍ਹੀ ਖੁੱਲੀ ਹੈ ਇਹ ਇਹ ਧਰਦੇ ਮੈਂ ਸੰਨੀ ਕਰਿਆ ਵਾ ਮੈਂ ਚੱਲ ਮੈਂ ਝਾੜੂ ਲਾ ਕੇ ਸਾਂਭਦੀ ਹਾਂ ਆ ਕੁੱਤਾ ਪਾਲ ਰੱਖਿਆ ਹੈ ਮੈਨੂੰ ਲੱਗਦਾ ਸੁਖਪਾਲ ਛਾਪ ਸਾਹਮਣੇ ਭੁੱਲ ਗਈ ਤੋਲੇ ਦੀ ਲੱਗਦੀ ਹੈ ਹਰ ਭਾਜਨ ਕੁਰੇ ਜੱਸੇ ਦਾ ਤਾਂ ਸਰੀ ਜਾਂਦਾ ਤੇਰੇ ਤੇ ਵਾਲੀ ਗਰੀਬੀ ਹੈ
सच मैं कंधौली तो छौक चक के सामती थी कि ना सामती थी मैं लगता है भूआ जो दो दिन होर रह जाती हूँ तो वे पुत कितों रह जाती मंगे की रोटी का औखा हो जूगा आप ही ला लेंदा तो कहते मैं ला लैन आपी रोटी ला तो लेंदा फिर पुत कद कद ही होंगे है आज एक ਤਾਂ ਹੁਣੇ ਲੰਗੀ ਹੈ ਜਦੋਂ ਤੂੰ ਨਹਾਉਂਦੀ ਤੀ ਭੂਆ ਪੁੱਤੋ ਤਾਂ ਪ੍ਰਾਈਵੇਟ ਤੇ ਸਰਕਾਰ ਇੱਥੇ ਚੜਾਈ ਅੱਛਾ ਹਾਂ ਧਾਰ ਕਾਰਡ ਵਾਲੀ ਤੇ ਹਾਂ ਧਾਰ ਕਾਰਡ ਵਾਲੀ ਤੇ ਹੋਰ ਆਜੂ ਕੋਈ ਨਾ ਹਾਂ ਹੁਣ ਆ ਜਾਂਦੀ ਹੈ ਉਹ ਨਹੀਂ ਆਉਂਦੀ ਹਾਂ ਉਹ ਆਉਂਦੀ ਹੈ ਕਿ ਪ੍ਰਾਈਵੇਟ ਹੈ ਨਾ ਸਰਕਾਰੀ ਹੈ ਧਾਰ ਕਾਰਡ ਵਾਲੀ ਅੱਛਾ ਅੱਛਾ ਹੋਰ ਚੰਗਾ ਪੁੱਤ ਚੰਗਾ ਪੁੱਤਨਾ ਹਸੁਖਪਾਲ ਕੰਦੌੜੀ ਤੇ ਰੱਖ ਕੇ ਭੁੱਲ ਗਈ ਮੈਂ ਇੱਥੋਂ ਰਿਹਾ ਨਹੀਂ ਗਿਆ ਮੈਂ ਕਿਹਾ ਇਹਨਾਂ ਦਾ ਤਾਂ ਚੱਲੀ ਜਾਂਦਾ ਚੱਲ ਆਪਾਂ ਬਾਲੇ ਔਖੇ ਆ ਇਹਨੂੰ ਵੇਚ ਕੇ ਨਾ ਜਗਿੰਦਰ ਦੇ ਪੈਸੇ ਦੇ ਦੇ ਪੁੱਤ 50-60 ਹਜ਼ਾਰ ਦੀ ਤਾਂ ਹੋਊਗੀ ਬੇਬੇ ਕੇਰਾ ਉਹਨੂੰ ਤਾਂ ਟਕਾਇਆ ਜਾਊ ਸਾਲੇ ਨੂੰ ਦੇਖ ਲੈ ਬੇਬੇ ਗਰੀਬੀ ਨੇ ਤਾਂ ਇੱਥੋਂ ਕੀ ਕਰਾਤਾ ਹੈ ਨਾ ਹੋਰ ਪੁੱਤ ਦੇਖ ਕੇ ਮੈਂ ਇੱਥੋਂ ਰਿਹਾ ਨਹੀਂ ਗਿਆ ਸੱਚੇ ਪਾਤਸ਼ਾਹ ਮੇਰੀ ਗਲਤੀ ਮਾਫ਼ ਕਰੇ ਬੇਬੇ ਜੱਸੇ ਉਹਨੂੰ ਪਤਾ ਵੀ ਨਾ ਲੱਗ ਜੇ ਤੇਰੇ 'ਤੇ ਸ਼ੱਕ ਨਾ ਜਾਵੇ ਨਾ ਨਾ ਮੇਰੇ 'ਤੇ ਸ਼ੱਕ ਨਹੀਂ ਹੁੰਦਾ ਪੁੱਤ ਪਹਿਲਾਂ ਮੈਂ ਕਦੇ ਇਹੋ ਜਿਹਾ ਕੰਮ ਕਰੇ ਹੀ ਨਹੀਂ ਮੇਰੇ ਤੇ ਬਹੁਤ ਵਿਸ਼ਵਾਸ ਆ ਉਹਨਾਂ ਨੂੰ ਚੱਲ ਮੈਂ ਦੇਖਦਾ ਕੋਈ ਸੁਨਿਆਰ ਵੇਚਦਾ ਇਹਨੂੰ ਤੂੰ ਮੋਰੇ ਨੂੰ ਦੇ ਆ ਮੋਰੇ ਦੇ ਆ ਚੱਲ ਉਹਨੂੰ ਪੁੱਛ ਲੂ ਫਿਰ ਮੈਂ ਆਹੋ ਜਿਹੜਾ 2 ਪੈਸੇ ਵੱਧ ਦੇਊ ਉਹਨੂੰ ਹੀ ਦੇ ਦਾਂਗੇ ਆਹੋ ਹੋਰ ਠੀਕ ਹੈ ਤੂੰ ਮੋਰੇ ਨੂੰ ਵੀ ਦੇਖ ਲੂ ਪੁੱਛ ਕੇ ਮੈਂ ਹਾਂ ਹਾਂ ਮੋਰੇ ਨੂੰ ਪੁੱਛ ਲਈ ਲੈ ਪੂਆ 2 ਦਿਨ ਲਾ ਗਈ ਵਧੀਆ ਜੀ ਲੱਗ ਰਿਹਾ ਤੇ ਆਪਣਾ ਤਾਂ ਹੋਰ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਜੀ ਤਾਂ ਲੱਗ ਹੀ ਜਾਂਦਾ ਹੋਰ ਹੋਰ ਵਧੀਆ ਉਹਨ ਕਿਹਾ ਦੀ ਮੈਂ 2 ਦਿਨ ਹੋਰ ਲਾ ਜਾ ਸੱਚ ਉਹ ਮੇਰੀ ਸ਼ਾਂਪ ਜੀ ਤੂੰ ਫੜਾਈ ਵੀ ਉਹ ਸੱਚ ਮੈਂ ਫੜਾਉਣਾ ਭੁੱਲ ਗਈ ਲਿਉਣੀ ਆ ਲਿਉਣੀ ਮੈਂ ਵੀ ਆਖਿਆ ਉਂਗਲ ਖਾਲੀ ਜੀ ਕਿਉਂ ਲੱਗਦੀ ਹੈ ਮੇਜਰ ਸੀ ਆਪਣੇ ਤਾਂ ਬਾਰ ਚ ਨਾ ਤਾਰ ਤੇ ਕਬੂਤਰ ਲੰਮਕਿਆ ਪਏ ਜਮੀ ਚਿੰਬੜਿਆ ਪਏ ਉਹ ਬੇਬੇ ਸਵੇਰੇ ਚਿੰਬੜਿਆ ਕਿਤੇ ਹੁਣ ਤਾਂ ਮਰ ਗਿਆ ਵਿਚਾਰਾ ਦੇਖਿਆ ਜੀ ਮੈਂ ਵੀ ਬਾਲਾ ਹੀ ਉਹ ਆਉਂਦਾ ਮੈਂ ਸਾਨੂੰ ਛਾਪ ਕਿਤੇ ਫੜਾ ਤਾਂ ਦਿੱਤੀ ਨਵਾਰੀ ਤੇ ਛਾਪ ਹੈ ਨਹੀਂ ਨਾ ਮੈਨੂੰ ਕਿਹੜੇ ਵੇਲੇ ਫੜਾਤੀ ਜੇ ਫੜਾਈ ਹੁੰਦੀ ਉਂਗਲ 'ਚ ਨਾ ਹੁੰਦੀ ਮੇਰੇ ਫਿਰ ਮੈਂ ਛਾਪ ਰੱਖ ਕਿਤੇ ਦਿੱਤੀ ਕੰਧੌਲੀ ਤੇ ਵੀ ਨਹੀਂ ਹੈਗੀ ਲੈ ਕਹਿੰਦੀ ਕੰਧੌਲੀ ਤੇ ਵੀ ਨਹੀਂ ਹੈਗੀ ਨਾ ਇਹਦਾ ਮਤਲਬ ਤੈਨੂੰ ਐਂ ਵੀ ਨਹੀਂ ਯਾਦ ਵੀ ਕੰਧੌਲੀ ਤੋਂ ਚੱਕੀ ਹੈ ਕਿ ਨਹੀਂ ਚੱਕੀ ਮੈਂ ਮੈਂ ਕੰਮ ਕਾਰ 'ਚ ਭੁੱਲ ਗਈ ਹੁਣ ਐਂ ਨਹੀਂ ਯਾਦ ਹੈਗਾ ਮੇਰੇ ਉੱਥੇ ਚੱਕੀ ਹੈ ਕਿ ਨਾ ਚੱਕੀ ਹੈ ਇੱਕ ਜਗ੍ਹਾ ਤਾਂ ਹੋਣੀ ਚਾਹੀਦੀ ਫਿਰ ਛਾਪ ਆਪਣੇ ਘਰੋਂ ਗਈ ਕਿੱਥੇ ਛਾਪ ਲੈ ਦੱਸ ਤੋਲੇ ਦੀ ਛਾਪ ਸੀ ਯਾਰ ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ ਜ਼ਿੰਮੇਵਾਰੀ ਫਿਰ ਤੂੰ ਕੀ ਰੱਖੀ ਬੇਟਾ ਤੂੰ ਦੇਖ ਲੈਂਦੀ ਇਹ ਕਿੱਧਰ ਦੀ ਗੱਲ ਹੈ ਵੀ ਛਾਪ ਤੈਨੂੰ ਇੱਥੇ ਹੋਣੀ ਜਾਂ ਅੰਦਰ ਹੋਣੀ ਇੰਨਾ ਕੁ ਤਾਂ ਤੈਨੂੰ ਪਤਾ ਹੋਣਾ ਚਾਹੀਦਾ ਹੀ ਹੈ ਬੇਬੇ ਮੇਰੇ ਯਾਦ ਹੀ ਨਹੀਂ ਹੈਗੀ ਜਦੋਂ ਨਹੀਂ ਯਾਦ ਪਾੜੋ ਪੁੱਤ ਇੱਕ ਛੋਟੀ ਜਿਹੀ ਚੀਜ਼ ਆ ਸੋਨਾ ਤਾਂ ਦੇਖ 50-55 ਹਜ਼ਾਰ ਨੂੰ ਹੋਇਆ ਪਿਆ ਪੁੱਤ ਕਿਤੇ ਨਿਮਾਰੀ ਦੇ ਥੱਲੇ ਥੁੱਲੇ ਤਾਂ ਨਹੀਂ ਡਿੱਗੀ ਪਈ ਤੂੰ ਦੇਖ ਲੈਂਦੀ ਸਮਾਰ ਕੇ ਨਾ ਬੇਬੇ ਮੈਨੂੰ ਤਾਂ ਕਿਤੇ ਨਹੀਂ ਦਿਸੀ ਉੱਥੇ ਸਾਰੇ ਕਿਤੇ ਗੌਰ ਨਾਲ ਦੇਖ ਕੇ ਆਈਆਂ ਮੈਂ ਮਰ ਜਾਂ ਲੈ ਦੱਸ ਜਿੱਪਾਂ ਦੇਖ ਲੈਨੇ ਆ ਕਮਾਲ ਹੋ ਗਈ ਯਾਰ ਇਹ ਤਾਂ ਉਤੋਂ ਕੀ ਛੋਟੀ ਜੀ ਚੀਜ਼ ਹੈ ਵੀ ਆਪਾਂ ਦੇਖਣ ਨੂੰ ਸੂਈ ਥੋੜਾ ਸੀ ਉਹ ਛਾਂਪ ਐ ਏਡੀ ਵੱਡੀ ਇਸ ਤੋਂ ਬਾਅਦ ਤਾਂ ਸੰਭਰੇ ਸੰਭਰੇ ਵੀ ਹੈਗਾ ਆ ਪਾਥੀਆਂ ਜਾਂ ਕਣੀ ਦੇਖਾਂ ਮੈਂ ਕੋਈ ਆਇਆ ਨਹੀਂ ਗਿਆ ਨਹੀਂ ਆਪਾਂ ਹੀ ਘਰੇ ਆ ਇੱਥੇ ਦੇਖੂ ਜੇ ਜੇ ਨਾ ਮੈਨੂੰ ਤਾਂ ਤੇਰੇ 'ਤੇ ਗੁੱਸਾ ਚੜ੍ਹੀ ਜਾਂਦਾ ਯਾਰ 50 ਹਜ਼ਾਰ ਦਾ ਨੁਕਸਾਨ ਕਰਾ ਕੇ ਧਰਤਾ ਮੈਂ ਤਾਂ ਐਂ ਹੈਰਾਨ ਹਾਂ ਤੇਰੇ 'ਤੇ ਪੁੱਤ ਕੋਈ ਜ਼ਿੰਮੇਵਾਰੀ ਵੀ ਚੀਜ਼ ਹੁੰਦੀ ਹੈ ਆਪਣੇ ਤਾਂ ਘਰੇ ਕੋਈ ਆਇਆ ਹੀ ਨਹੀਂ ਆਪੇ ਹੀ ਸੀ ਘਰੇ ਤਾਂ
ਕੋਈ ਨਹੀਂ ਆਇਆ ਪਿੰਡ ਚੋਂ ਤਾਂ ਆਪਣੇ ਨਾ ਕੋਈ ਨਹੀਂ ਆਇਆ ਪੁੱਤ ਤੂੰ ਤਾਂ ਜਮੀ ਜ਼ਿੰਮੇਵਾਰੀ ਨਾ ਸਮਝੀ ਹਾਂ ਫਿਰ ਆਪਣੇ ਚਾਰਾਂ ਜਾਣੇ ਤੋਂ ਬਿਨਾ ਕੋਈ ਨਹੀਂ ਆਇਆ ਜਾਂ ਫਿਰ ਭੂਆ ਲੈ ਗਈ ਸ਼ਾਮ ਹਾਏ ਬੇ ਮੈਂ ਮੱਚ ਜਾਂ ਬੇ ਤੇਰੀ ਭੂਆ ਤਾਂ ਹੌਲੇ ਝੱਟ ਵਾਲੀ ਤੁਹਾਡੀ ਛਾਂਪ ਚੱਕਣ ਆਊਗੀ ਲੈ ਸਿਆਣੀ ਵਿਆਣੀ ਆ ਉਹ ਇਹ ਕੰਮ ਕਰੂਗੀ ਮੈਂ ਕਦੋਂ ਕਿਹਾ ਬੇਬੇ ਵੀ ਉਹ ਕਰੂਗੀ ਮੈਂ ਤਾਂ ਐਂ ਕਹਿਣਾ ਵੀ ਹੰਪ ਗਈ ਕਿੱਧਰ ਭੂਆ ਦਾ ਤਾਂ ਮੈਨੂੰ ਵੀ ਪਤਾ ਹੈ ਵੀ 24 ਘੰਟੇ ਪਾਠ ਪੂਜਾ ਕਰਦੀ ਹੈ ਵਿਚਾਰੀ ਉਹ ਇਹ ਕੰਮ ਕਰੂਗੀ ਕਿਤੇ ਇਹੀ ਜਿਹਾ ਕੰਮ ਤੇ ਕਰ ਵੀ ਕੌਣ ਸਕਦਾ ਆਪਾਂ ਤਾਂ ਇਹੀ ਜਿਹੇ ਕੰਮ ਬਾਰੇ ਸੋਚ ਵੀ ਨਹੀਂ ਸਕਦੇ ਹੈਗੇ ਨਾ ਕੋਈ ਆਇਆ ਆਪਣੇ ਘਰੇ ਵੀ ਕੋਈ ਆਇਆ ਹੋਵੇ ਉਹਨੂੰ ਕਹਿ ਦਈਏ ਆਪਾਂ ਚਾਰੇ ਜਣੇ ਆ ਮੈਨੂੰ ਤਾਂ ਸਮਝ ਨਹੀਂ ਆਉਂਦੀ ਸੁਖਪਾਲ ਪੁੱਤ ਫਿਰ ਛਾਂਪ ਗਈ ਕਿੱਧਰ ਜਾਣੀ ਕਿੱਧਰ ਤੀ ਬੇਬੇ 50,000 ਚ ਪਾਣੀ ਪਾਉਣਾ ਤੀ ਪਾਤਾ ਇਹਨੇ ਸਾਰਾ ਦਿਨ ਰਾਤ ਮਿਹਨਤ ਕਰਕੇ ਮੈਂ ਕਮਾਈ ਕਰਦਾ ਮੇਰੀ ਮਿਹਨਤ ਦੀ ਕਮਾਈ ਦੀ ਇਹਨੇ ਕੋਈ ਕਦਰ ਹੀ ਨਹੀਂ ਸਮਝੀ ਹਾਏ ਕਦਰ ਕਿਉਂ ਨਹੀਂ ਸਮਝੀ ਮੇਰੀ ਤਾਂ ਮੱਤੀ ਮਾਰ ਗਈ ਕੰਮ ਧੰਦੇ 'ਚ ਭੁੱਲ ਗਈ ਚੱਕਣੀ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗ ਰਿਹਾ ਮੈਂ ਕਨੌਲੀ ਤੋਂ ਛਾਂਪ ਚੱਕੀ ਹੈ ਕਿ ਨਹੀਂ ਚੱਕੀ ਕਿੱਥੇ ਰੱਖੀ ਹੈ ਉਹ ਤਾਂ ਮੈਂ ਅਲਮਾਰੀ 'ਚ ਰੱਖਦੀ ਹੁੰਦੀ ਹਾਂ ਮੈਂ ਤਾਂ ਪਤ ਕਰਕੇ ਅਲਮਾਰੀ ਢੋਲ ਲਈ ਸਾਰੀ ਕਿ ਤੁਹਾਨੂੰ ਠਾਈ ਹੈਗੀ ਰੱਖਦੀ ਹੁੰਦੀ ਹੈ ਅਲਮਾਰੀ 'ਚ ਬੇ ਮੰਗੇ ਮਹੀਨਾ ਹੋ ਗਿਆ ਮੈਨੂੰ ਤੇਰੇ ਨਾਨਕੇ ਤੋਂ ਆਈ ਨੂੰ ਮੈਂ ਜਾ ਕੇ ਨਾ ਆਵਾਂ ਭਲਾ ਦੱਸੇ ਹੋਰਾਂ ਹੌਲੇ ਦੁਬਾਰੇ ਕਿਤੇ ਉਹਨਾਂ ਨੂੰ ਸ਼ੱਕ ਹੋ ਗਿਆ ਹੋਵੇ ਵੀ ਭੂਆ ਛਾਂਪ ਲਏਗੀ ਹਾਂ ਗੱਲ ਤਾਂ ਤੇਰੀ ਠੀਕ ਹੈ ਬੇਟੇ ਤੈਨੂੰ ਜਾਣਾ ਤਾਂ ਚਾਹੀਦਾ ਫਿਰ ਮੈਂ ਤੜਕੇ ਵਗ ਜਾਂਦੀ ਹਾਂ ਹਾਂ ਤੇਰੀ ਮਰਜ਼ੀ ਹੈ ਹੁਣ ਜਾਣਾ ਹੁਣ ਵਾਜਾ ਤੜਕੇ ਜਾਣਾ ਤੜਕੇ ਵਾਜਾ ਮੈਂ ਤਾਂ ਆਪਦੀ 2 ਮੰਨੀਆਂ ਲਾ ਹੀ ਲਊ ਚੰਗਾ ਪੁੱਤ ਜਾਊਂਗੀ ਫਿਰ ਸਵੇਰੇ ਮੈਂ ਹੋਰ ਹੋਰ ਭਾਬੀ ਠੀਕ ਹੈ ਸਾਰੇ ਸਾਰੇ ਠੀਕ ਨੇ ਬਾਈ ਤੂੰ ਸੁਣਾ ਮੈਂ ਆਖਿਆ 1-2 ਦਿਨਾਂ ਦੀ ਧੁੱਪ ਜੀ ਨਿਕਲਣ ਲੱਗ ਗਈ ਮੈਂ ਕਿਹਾ ਚੱਲ ਹੁਣ ਜਾ ਕੇ ਆਵਾਂ ਵਧੀਆ ਕਰਿਆ ਆ ਗਈ ਤੂੰ ਬਹੁਤ ਵਧੀਆ ਕਰਿਆ ਹੋਰ ਜੱਸੇ ਪੁੱਤ ਤੂੰ ਠੀਕ ਹੈ ਹਾਂ ਭੂਆ ਵਧੀਆ ਮੈਂ ਵੀ ਤੇਰੀ ਸਿਹਤ ਕਿਵੇਂ ਹੈ ਨਾਲੇ ਮੰਗਾ ਕਿਵੇਂ ਹੈ ਮੰਗਾ ਵੀ ਠੀਕ ਹੈ ਮੈਂ ਵੀ ਠੀਕ ਹਾਂ ਪੁੱਤ ਅੱਛਾ ਮੰਗਾ ਵੀ ਆ ਜਾਂਦਾ 2 ਦਿਨ ਪੁੱਤ ਫਿਰ ਬਲਦ ਬੱਚੇ ਦਾ ਔਖਾ ਹੋ ਜਾਂਦਾ ਹਾਂ ਇਹ ਤਾਂ ਹੈਗਾ ਹਾਂ ਕਹੇ ਹੁੰਦਾ ਕਿਸੇ ਲਿਆ ਜੀ ਭੇਜੀ ਨੂੰ ਐ ਕੌਣ ਪੁੱਤ ਆਖੇ ਲੱਗਦਾ ਹੈ ਇਹ ਤਾਂ ਹੈਗਾ ਆਖੇ ਤਾਂ ਲੱਗਦਾ ਨਹੀਂ ਅੱਜ ਕੱਲ ਕੋਈ ਐਂ ਤੇ ਚਲ ਹੁਣ ਤਾਂ ਵਧੀਆ ਤੇ ਮੈਂ ਵਿਹਲੇ ਹੀ ਰੁੱਤ ਸੀ ਮਿਲ ਜਾਂਦਾ ਹਾਂ ਚੱਲ ਕਦੇ ਫੇਰ ਆ ਜੀ ਜੱਸੇ ਪੁੱਤ ਛਾਂਪ ਵਾਲੀ ਗੱਲ ਤੇਰੀ ਭੂਆ ਕੋਲੇ ਨਾ ਕਰਦੀ ਕਿਤੇ ਆ ਗੱਲਾਂ ਮਹਿਸੂਸ ਜਿਹਾ ਕਰਦਾ ਵੀ ਖਬਰੀ ਮੇਰੇ ਤੇ ਸ਼ੱਕ ਪੈ ਗਈ ਕੋਈ ਨਾ ਨਾ ਬੇਬੇ ਮੈਂ ਨਹੀਂ ਕਰਦਾ ਨਾ ਨਾ ਮੈਂ ਤਾਂ ਸੁਪਾਲ ਨੂੰ ਵੀ ਕਹਿਤਾ ਸੀ ਕਿ ਗਾਣਾ ਵਧੀਆ ਕਰਿਆ ਪੁੱਤ ਹੋਰ ਬੁਰਾ ਲੱਗਦਾ ਪੁੱਤ ਅਗਲੇ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਮੇਰੇ ਕੋਲੇ ਗੱਲ ਜੀ ਛਾਂਪ ਦੀ ਕਿਉਂ ਕਰਦੇ ਨੇ ਇਹ ਹਾਂ ਬੇਬੇ ਹੋ ਜਾਂਦਾ ਅਗਲੇ ਨੂੰ ਜੇ ਆਪਣੇ ਕੋਲੇ ਕੋਈ ਐ ਗੱਲ ਛੇੜੇ ਆਪਾਂ ਨੂੰ ਵੀ ਹੋਵੀ ਹੋਰ ਨਾਲੇ ਪੁੱਤ ਪੈੜਾ ਲੱਗਦਾ ਹੋਰ ਹੋ ਜਾਂਦਾ ਨਾ ਨਾ ਆਪਾਂ ਤਾਂ ਕੋਈ ਗੱਲ ਨਹੀਂ ਕਰਦੇ ਨਾ ਨਾ ਰੋੜ ਹੀ ਨਹੀਂ ਰੇ ਸੁੱਟਣ ਲੱਗੇ ਨਹੀਂ ਪੁੱਤ ਅਜੇ ਐ ਲੱਗਦੇ ਆ ਬੇਬੇ ਬੁੱਧੂ ਆਉਂਦਾ ਸੀਗਾ ਉਹ ਕਹਿੰਦੀ ਮੈਂ ਸਟਿਆ ਦੂੰਗਾ ਕਹਿੰਦਾ ਨਾਲੇ ਉਹਨਾਂ ਦਾ ਸਿੱਟਣੀਆਂ 2-3 ਬੋਰੀਆਂ ਉਹ ਸਿੱਟ ਜੇ ਠੰਡ ਹੋ ਜਾਂਦੀ ਹੈ ਹੁਣ ਠੀਕ ਤੀ ਜੇ ਸਿੱਟਿਆਉਂਦੇ ਨਾ ਨਾ ਉਹਨੂੰ ਕੀ ਲੱਗਦਾ ਸਿੱਟ ਦੇਂਗੇ ਰੇ ਤਾਂ ਚਲਾ ਦੇਂਗੇ ਉਹਦੀ ਮੈਂ ਤਾਂ ਐਂ ਕਹਿੰਦਾ ਬੇਬੇ ਮੇਰੀ ਛਾਂਪ ਦਾ ਤਾਂ ਕੋਈ ਉੱਗ ਸੁੱਗ ਹੀ ਨਹੀਂ ਨਿਕਲਿਆ ਹਨਾ ਬੇ ਮੈਂ ਤਾਂ ਆਪ ਹੈਰਾਨ ਆ ਪੁੱਤ ਵੀ ਅਸਮਾਨ ਖਾ ਗਿਆ ਕਿ ਧਰਤੀ ਨਿਕਲ ਗਈ ਤੈਨੂੰ ਇੱਕ ਗੱਲ ਕਹਾਂ ਜੱਸੇ ਹਾਂ ਬੇਬੇ ਮੈਨੂੰ ਤਾਂ ਪੁੱਤ ਸੁਖਪਾਲ ਤੇ ਸ਼ੱਕ ਹੈ ਪਰ ਹੋਰ ਛਾਂਪ ਕਿੱਧਰ ਜਾ ਸਕਦੀ ਹੈ ਹੋਰ ਨਹੀਂ ਕਿਤੇ ਜਾ ਸਕਦੀ ਹੋਰ ਬੇਬੇ ਠੀਕ ਠਾਕ ਹੈ ਸਭ ਹਾਂ ਠੀਕ ਠਾਕ ਹੈ ਪੁੱਤ ਰਾਜੂ ਠੀਕ ਹੈ ਹਾਂ ਠੀਕ ਹੈ ਵਧੀਆ ਚੱਲ ਵਧੀਆ ਗੱਲ ਹੈ ਚੱਲ ਵਧੀਆ ਕੀਤਾ ਬੇਬੇ ਤੂੰ ਆ ਗਈ ਮੇਰਾ ਤਾਂ ਬੜਾ ਦਿਲ ਕਰਦਾ ਸੀ ਤੈਨੂੰ ਮਿਲਣ ਨੂੰ ਹੋਰ ਪੁੱਤ ਜੀ ਤਾਂ ਮੇਰਾ ਵੀ ਕਰਦਾ ਸੀ ਮਿਲਣ ਨੂੰ ਫਿਰ ਠੰਡੀ ਵਾਲੀ ਸੀ ਫਿਰ ਮੈਂ ਆਖਾਂ ਠੰਡ ਤਾਂ ਪਈ ਜਾਊਗੀ ਚੱਲ ਮੈਂ ਤਾਂ ਜਾਵਾਂ ਚੱਲ ਬੇਬੇ ਆ ਵੀ ਵਧੀਆ ਸੋਚ ਲਿਆ ਹੋਰ ਠੰਡ ਤਾਂ ਹਜੇ ਰਹੂਗੀ ਹਾਂ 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 ਠੰਡ ਤਾਂ ਹਜੇ ਰਹੂਗੀ ਖਾਸਾ ਟਾਈਮ ਰਾਜੂ ਠੀਕ ਹੈ ਬੇਬੇ ਕਹਿੰਦੇ ਖਰਚੀ ਵਾਲਾ ਕਰਾਉਂਦਾ ਹੋਰ ਪੁੱਤ ਠੀਕ ਕਾਹਦਾ ਹੈ ਜਿਹੜੀ ਜਿੱਦ ਫੜ ਲੇ ਉਹੀ ਪਕਾ ਕੇ ਹਟਦਾ ਅੱਛਾ ਪਹਿਲਾਂ ਤਾਂ ਮੋਟਰਸਾਈਕਲ ਦੀ ਜਿੱਦ ਫੜੀ ਰੱਖੀ ਵੀ ਹਾਏ ਮੈਂ ਨਵਾਂ ਲੈਣਾ ਮੋਟਰਸਾਈਕਲ ਪੁਰਾਣਾ ਵੇਚਣਾ ਨਵਾਂ ਲੈਣਾ ਪੁਰਾਣਾ ਵੇਚਣਾ ਉਹ ਵੀ ਲੇਤਾ ਫਿਰ ਹੁਣ ਸਰਪੰਚਾਂ ਦੇ ਮੁੰਡੇ ਕੋਲੇ ਗਲ 'ਚ ਚੈਨੀ ਪਾਈ ਦੇਖ ਆਇਆ ਸੋਨੇ ਦੀ ਅੱਛਾ ਫਿਰ ਹੁਣ ਕਹਿੰਦਾ ਮੈਂ ਤਾਂ ਚੈਨੀ ਕਰਾਉਣੀ ਹੈ ਮੈਂ ਆਖਿਆ ਬੇਟਾ ਇਹ ਜਾਣਿਆ ਆਪਾਂ ਉਹਨਾਂ ਦੀ ਰੀਸ ਕਿੱਥੋਂ ਕਰ ਲਾਂਗੇ ਉਹਨਾਂ ਦੇ ਤਾਂ 20 ਕਿੱਲੇ ਜ਼ਮੀਨ ਦੇ ਨੇ ਆਪਣੇ ਕੋਲੇ 3 ਕਿੱਲੇ ਵੀ ਆਪਾਂ ਕਿੱਥੋਂ ਉਹਨਾਂ ਦੀ ਰੀਸ ਕਰ ਲਾਂਗੇ ਵੀ ਚਾਦਰ ਦੇਖ ਕੇ ਪੈਰ ਪਛਾਰੀ ਦਾ ਬਾਹਲੀ ਹਿੰਡ ਕਰਦਾ ਪੁੱਤਾ ਤਾਂ ਕੀ ਕਰਾਂ ਮੈਂ ਹੁਣ ਗਲਤ ਕੰਮ ਹੈ ਉਹ ਤਾਂ ਫਿਰ ਲੈ ਰਾਜੂ ਦਾ ਵੀ ਸਰੀ ਪੇ ਬੇਬੇ ਕਮਾਲ ਕਰਦਾ ਇਹ ਤਾਂ ਮਾੜਾ ਮੋਟਾ ਤੈਨੂੰ ਸੋਚਣਾ ਚਾਹੀਦਾ ਹੈ ਲੈ ਇਹਨੇ ਕਾਹਦਾ ਸੋਚਣਾ ਪੁੱਤ ਜਿਹੜਾ ਸਾਨੂੰ ਦੁਖੀ ਕਰਨਾ ਹੈ ਮੈਂ ਤਾਂ ਕਹਿੰਦਾ ਬੇਬੇ ਇਹਦਾ ਵਿਆਹ ਵਿਉਹ ਕਰ ਦਿਓ ਆਪੀ ਜਦੋਂ ਕਬੀਲਦਾਰੀ ਪਈ ਨਾ ਸਿਰ ਤੇ ਆਪੀ ਇਹਨੂੰ ਪਤਾ ਲੱਗੂਗਾ ਪੈਸੇ ਦੀ ਅਹਿਮੀਅਤ ਦਾ ਇਹ ਵੀ ਇਹਨਾਂ ਦੀ ਗੱਲ ਸਹੀ ਹੈ ਬੇਬੇ ਅਸੀਂ ਤਾਂ ਬਥੇਰਾ ਕਹਿੰਦੇ ਹਾਂ ਪੁੱਤ ਵਿਆਹ ਨੂੰ ਮੰਨਦੇ ਹੀ ਨਹੀਂ ਕਹਿੰਦਾ ਮੈਂ ਨਹੀਂ ਹਜੇ ਕਰਾਉਣਾ ਲੈ ਹੋਰ ਕਦੋਂ ਕਰਾਏਗਾ ਕਹਿੰਦੇ ਬਸ ਪੁੱਤ ਉਹਦੀਆਂ ਉਹੀ ਜਾਣੇ ਕੀ ਪਤਾ ਕਦੋਂ ਕਰਾਊਗਾ
ਸਾਡੇ ਕੋਲੇ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ ਹਜੇ ਸੋਨੇ ਦੀਆਂ ਚੈਨਾਂ ਭਾਲਦਾ ਹੈ ਦੇਖ ਲਓ ਕਰਾ ਦੋ ਸਾਡੇ ਜਮੀ ਕੀ ਇਹਦਾ ਬੰਦੇ ਦਾ ਬਣੇ ਬੇਬੇ ਗੱਲ ਮੈਨੂੰ ਤੇਰੀ ਸਹੀ ਲੱਗਦੀ ਹੈ ਇਹਦਾ ਭਾਈ ਨਹੀਂ ਹੈਗਾ ਰਾਜੂ ਉਹ ਸੋਨੇ ਦੀ ਚੈਨੀ ਬਣਾਉਣ ਦੀ ਜਿੱਦ ਫੜੀ ਬੈਠਾ ਸੀ ਜਿੱਦ ਇਹਦੀ ਬੇਬੇ ਆਈ ਹੈ ਉਹ ਦੱਸ ਕੇ ਗਈ ਹੈ ਮੈਨੂੰ ਸਾਰਾ ਕੁਛ ਇਦੋਂ ਬਾਅਦ ਫਿਰ ਸ਼ਾਮ ਕੁਆਂਚੀ ਤੋਂ ਬਾਅਦ ਪੰਜ ਛੇ ਦਿਨ ਬਾਅਦ ਆਇਆ ਵੀ ਹੈ ਉਹ ਆਪਣੇ ਕੋਲੇ ਮੈਨੂੰ ਤੇਰੀ ਗੱਲ 'ਚ ਦਮ ਲੱਗਦਾ ਹੈ ਹੋਰ ਸ਼ਾਂਪ ਕਿਧਰੇ ਨਹੀਂ ਗਈ ਹੋ ਸਕਦਾ ਮੈਨੂੰ ਤਾਂ ਜਮਾਂ ਪੱਕਾ ਸ਼ੱਕ ਹੈ ਵੀ ਜਮਾਂ ਹੋਰ ਸ਼ਾਂਪ ਕਿਤੇ ਨਹੀਂ ਗਈ ਇਹ ਹੋ ਸਕਦੀ ਹੈ ਪੱਕੀ ਗੱਲ ਪਰੇਸ਼ਾਨ ਹੋ ਰਹੀ ਮੇਰਾ ਤਾਂ ਜੱਗ ਤੇ ਜੀ ਨੀ ਲੱਗਦਾ ਵੀ ਛਾਂਪ ਗਈ ਕਿੱਧਰ ਜੱਗ ਤੇ ਜੀ ਤਾਂ ਸਾਡਾ ਨੀ ਲੱਗਦਾ ਜਿਹਦੀ 50,000 ਦੀ ਢੂਹੀ ਵੱਜ ਗਈ 50,000 ਦੀ ਢੂਹੀ ਮਾਰ ਕੇ ਫੜਾਤੀ ਆਪਦੇ ਪੇਕਿਆਂ ਨੂੰ ਲੈ ਸੋਨੀ ਸ਼ਰਮ ਨਹੀਂ ਆਉਂਦੀ ਕੀ ਕਹੀ ਜਾਂਦੇ ਮੈਨੂੰ ਹਾਏ ਆਈ ਡਰ ਜਾਮ ਲਾਤਾ ਮੇਰੇ ਤੁਸੀਂ ਨੇ ਮੈਂ ਤਾਂ ਕਈ ਸੁਪਨੇ ਦੀ ਵੀ ਨਹੀਂ ਸੋਚ ਸਕਦੀ ਸੁਪਨੇ 'ਚ ਤਾਂ ਨਹੀਂ ਸੋਚ ਸਕਦੀ ਤੂੰ ਤਾਂ ਕਰਕੇ ਦਿਖਾਤਾ ਮੇਰੀ ਮਿਹਨਤ ਦੀ ਕਮਾਈ ਤਾਂ ਗਈ ਤੇਰੇ ਭਾਈ ਦੀ ਚੇਨੀ ਬਣ ਗਈ ਪਰ ਲੈ ਮੈਂ ਤਾਂ ਤੇਰੇ ਤੇ ਹੈਰਾਨ ਆ ਖਬਰਦਾਰ ਜੇ ਮੇਰੇ ਤੇ ਇਹ ਜਾਲ ਜਾਮ ਲਾਇਆ ਮੈਂ ਚਪੇੜਾ ਮਾਰੂੰ ਸਾਲੀ ਦੇ ਦੱਸ ਮੇਰੀ ਛਾਂਪ ਕਿੱਥੇ ਹੈ ਜ਼ਮੀਨ ਨਿਕਲ ਗਈ ਕਿ ਉਹਨੂੰ ਅਸਮਾਨ ਖਾ ਗਿਆ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਸੁਖਪਾਲ ਮੈਨੂੰ ਵੀ ਹੈ ਨਹੀਂ ਤੇਰੇ ਤੋਂ ਇਹ ਉਮੀਦ ਵੀ ਮੇਰੇ ਤੇ ਜਾਲ ਜਾਮ ਲਾਵੇਂਗਾ ਤੂੰ ਬਾਲੇ ਡਰਾਮੇ ਜੇ ਨਾ ਕਰ ਹੁਣ ਨਹੀਂ ਤੇਰੇ ਨਾਲ ਮਨ ਮਿਲਦਾ ਮੇਰਾ ਜਿਹੜਾ ਕੰਮ ਤੂੰ ਕਰਤਾ ਮਨ ਹੁਣ ਮੇਰਾ ਵੀ ਨਹੀਂ ਮਿਲਦਾ ਦੱਸਿਆ ਤੈਨੂੰ ਮੈਨੂੰ ਬਹੁਤ ਵੱਡੀ ਗੱਲ ਕਹਿਤੀ ਤੈਨੂੰ ਸ਼ਰਮ ਆਉਣੀ ਚਾਹੀਦੀ ਸੀ ਐ ਜਾਲ ਜਾਮ ਲਾਉਂਦੇ ਨੇ ਮੇਰੇ ਤੇ ਮੈਂ ਮੂੰਹ ਤੇ ਮਰੂ ਸਾਲੀ ਦੇ ਇਹੋ ਜੇ ਢੰਗ ਕਰਦੀ ਐ ਮੇਰੀ ਮਿਹਨਤ ਦੀ ਕਮਾਈ ਜਿਨ੍ਹਾਂ ਨੂੰ ਫੜਾਈ ਐ ਜਾ ਉੱਥੇ ਰਹਿ ਜਾ ਕੇ ਕੋਈ ਨਾ ਵਗ ਜਾਣੀ ਆ ਜਾ ਵਗ ਜਾ ਜਾਂਦੀ ਹੈ ਜਾਵੇ ਕੀ ਕਰਾਉਣਾ ਇਹ ਜੀ ਚੋਰਨੀ ਤੋਂ ਲੈ ਮੈਂ ਤਾਂ ਹੈਰਾਨ ਆ ਪੁੱਤ ਤੇਰੀ ਗੱਲ ਸੁਣ ਕੇ ਉਹਨਾਂ ਨੇ ਆਪਣੇ ਤੇ ਐਡੇ ਘਟੀਆ ਇਲਜ਼ਾਮ ਲਾਉਣ ਲੱਗਿਆ ਨਾ ਭੋਰਾ ਵੀ ਨਹੀਂ ਸੋਚਿਆ ਨਾ ਅੱਗੇ ਮੇਰੀ ਧੀ ਨਾ ਮੈਨੂੰ ਕਿੰਨਾ ਕੁ ਕੁਛ ਚੱਕ ਚੱਕ ਕੇ ਦੇਤਾ ਮੇਰੀ ਧੀ ਕੀ ਆਈ ਚੋਰੀਆਂ ਕਰਦੀ ਫਿਰਦੀ ਹੈ ਬਹੁਤ ਘਟੀਆ ਇਲਜ਼ਾਮ ਲਾਇਆ ਬੇਬੇ ਉਹਨੇ ਮੇਰੇ ਤੇ ਮੈਂ ਤਾਂ ਸੋਚਿਆ ਵੀ ਨਹੀਂ ਸੀ ਕਦੇ ਵੀ ਉਹਦੀ ਐਡੀ ਘਟੀਆ ਸੋਚ ਹੋ ਸਕਦੀ ਹੈ ਆਪਾਂ ਕਰਦੇ ਹਾਂ ਪੁੱਤ ਆਪਣੇ ਸਰਪੰਚ ਨਾਲ ਗੱਲ ਨਾਲੇ ਉਹਨਾਂ ਦੇ ਪਿੰਡ ਦੇ ਸਰਪੰਚ ਨਾਲ ਹੁਣ ਤਾਂ ਆਪਾਂ ਪੰਚਾਇਤ 'ਚ ਬਿਠਾ ਕੇ ਗੱਲ ਕਰਾਂਗੇ ਉਹਨਾਂ ਨਾਲ ਵੀ ਦੱਸੋ ਭਾਈ ਸਾਡੀ ਕੁੜੀ ਚੋਰੀਆਂ ਕਰਦੀ ਫਿਰਦੀ ਹੈ ਹਜੇ ਕੁਛ ਨਹੀਂ ਕਰਨਾ ਬੇਬੇ ਬਸ ਮੈਂ ਉਹਨਾਂ ਦੇ ਮੱਥੇ ਨਹੀਂ ਲੱਗਣਾ ਮੇਰਾ ਮਨ ਬਹੁਤ ਫਿੱਕੇ ਪੈ ਗਿਆ ਉਹਨੂੰ ਇੰਨਾ ਹੀ ਵਿਸ਼ਵਾਸ ਨਹੀਂ ਸੀ ਮੇਰੇ ਤੇ ਉਹੀ ਤਾਂ ਗੱਲ ਹੈ ਪੁੱਤ ਨਾਲੇ ਅਸੀਂ ਆਪਦੇ ਮੁੰਡੇ ਦੇ ਸ਼ੌਂਕ ਆਪਦੀ ਧੀ ਦੇ ਘਰੋਂ ਲੈ ਕੇ ਪੂਰੇ ਕਰਾਂਗੇ ਐਡੀ ਘਟੀਆ ਸੋਚ ਇਹਨਾਂ ਦੀ ਬੇ ਮੰਗੇ ਮੈਂ ਸੁਣਿਆ ਸੁਖਪਾਲ ਪੇਕੀ ਬਾਗੀ ਰੁੱਸ ਕੇ ਮਹੀਨਾ ਹੋ ਗਿਆ ਅੱਛਾ ਕੀ ਗੱਲ ਹੋ ਸਕਦੀ ਹੈ ਬੇਬੇ ਪਤਾ ਨਹੀਂ ਗੱਲ ਤਾਂ ਕੀ ਹੈ ਭਾਈ ਕਿਤੇ ਆ ਛਾਂਪ ਵਾਲੀ ਗੱਲ ਨਾ ਹੋਵੇ ਮਹੀਨਾ ਡੇਢ ਮਹੀਨਾ ਤਾਂ ਕੁਛ ਨਹੀਂ ਹੋਇਆ ਤੀ ਅਚਾਨਕ ਕੀ ਗੱਲ ਹੋ ਗਈ ਜਾਂ ਭਾਈ ਹੋਰ ਗੱਲ ਹੋਊ ਕੋਈ ਕੀ ਪਤਾ ਲੱਗੇ ਹੁਣ ਆਪਾਂ ਜਾ ਕੇ ਨਾ ਪਤਾ ਕਰੀਏ ਮੰਗੇ ਹਾਂ ਹਾਂ ਹੀ ਕਰ ਲੈਣੇ ਬੇਬੇ ਹੋਰ ਬਾਗ ਚੱਲਦੇ ਹਾਂ ਆਹੀ ਜੀ ਕੀ ਗੱਲ ਹੋ ਗਈ ਭਾਬੀ ਬੀਬੀ ਤੈਨੂੰ ਕੀ ਗੱਲ ਦੱਸਾਂ ਜਦੋਂ ਤੂੰ ਉਦੋਂ ਆਈ ਸੀ ਦੋ ਦਿਨ ਲਾ ਕੇ ਗਈ ਸੀ ਉਦੋਂ ਜੱਸੇ ਨੇ ਸੰਨੀ ਰਣਾਉਂਦੇ ਨੇ ਛਾਂਪ ਲਾ ਕੇ ਸੁਖਪਾਲ ਨੂੰ ਫੜਾਤੀ ਉਹਨੇ ਛਾਂਪ ਲਾ ਕੇ ਤਾਂ ਫੜਾਤੀ ਵੀ ਕਿਤੇ ਇੱਥੇ ਸੰਨੀ ਰਣਾਉਣਾ ਮੈਂ ਕਿਤੇ ਤੂੜੀ ਤਾੜੀ 'ਚ ਨਾ ਛਾਂਪ ਕਮਾਚ ਜੀ ਉਹਨੇ ਉਹਨੂੰ ਫੜਾਤੀ ਸੁਖਪਾਲ ਨੂੰ ਕਹਿੰਦਾ ਲੈ ਫੜ ਸਾਂਭ ਲੈ ਇਹਨੂੰ ਤਾਂ ਮਿਲ ਗਿਆ ਬਾਈ ਮੌਕਾ ਮਾਂ ਦੀ ਧੀ ਨੂੰ ਇਹਨੇ ਤਾਂ ਸੋਭਤੀ ਛਾਂਪ ਲਕੋ ਕੇ ਰੱਖ ਲਈ ਪੇਕਿਆਂ ਨੂੰ ਫੜਾਤੀ ਅੱਛਾ ਮੰਮੀ ਕਮਾਲ ਹੋ ਗਈ ਹੋਰ ਪੁੱਤ ਇਹਦਾ ਭਾਈ ਨਹੀਂ ਹੈਗਾ ਲਫੰਡਰ ਜਿਹਾ ਰਾਜੂ ਉਹ ਛਕੀਨੀ ਜੀ ਜਿਹੜਾ ਬਾਹਲੀ ਲਾ ਕੇ ਰੱਖਦਾ ਉਹ ਇਹਦੀ ਮਾਂ ਨਾਲ ਨਿੱਤ ਕਲੇਸ਼ ਕਰਦਾ ਸੀ ਸਿਉਨੇ ਦੀ ਚੈਨੀ ਬਣਾ ਕੇ ਦਿਓ ਮੈਨੂੰ ਸਿਉਨੇ ਦੀ ਚੈਨੀ ਬਣਾ ਕੇ ਦਿਓ
वो थोड़े जे दिन बाद अपने घर आ गया। मैनू ए लगता है 100% इसने पक्का छांप ओनू फड़ाई है। फिर तो बहुत माड़ा काम करया मामी। यार मेहनत की कमाई नाल ना शौक नाल बनाई थी मैं। चल ऐ हुंदा कई बार कोई गरज पै जाती है, बंदे कोई होर हल नहीं हुंदा, गहने गट्टे धर के चल हल हो जाता है, पर इन्हें बहुत माड़ी करी साडे नाल। माड़ी तो हैगी है भाई। चल कोई गल नहीं जसे, तू ओदी गलती माफ कर दे। इन्नी क गल पिछे आपां ने अपना घर थोड़ा पटना है। ले इन्नी क गल क्यों, गल पहला छोटी है, ये नाले विश्वास की रह गया फिर ना। मेरा नहीं हुण मन मिलना सुपाल नाल। नाले बीबी असी तो कदे सोचा भी नहीं सी जी गल भी सुखपाल आ कुछ कर सकती है। वह तो माड़ी गल है ओदी, पर आ ना घर ना पट्टिया जाए। मैं तो ऐ कहती सी भाभी वो तो शरीफ सी सियानी सी बेचारी। ले सियानी कादी होई बुआ, एक सियाणप वाली गल है कोई जिहड़ा काम उहने करे। किते घरी ना पई होवे, देख लैंदे चंगी तरह। ले सारे पाल लिए सी तां, असी कड़े पाली नहीं। कामड़िए असी तां पत पत करके मां पुत्तां ने ला रूड़ियां तों फरोलिया ए, करे कुत्थे रहेगी। अरे होवे ताही थे बे। अच्छा ना ना ना, राम राम कर, सानू तां पक्का ही पता थी उदे दी वी उत्थी गई है, होर नहीं किते गई। मैनू बहुत दुख है मंगे, मेरे करके जस्से दा घर पट्टिया गया। दुख तो हैगा बेबे, फिर करिए भी की। आपा तो छांप भी बेच पटती, नहीं फिर जे हुंदी मेरे कोले किसे ना किसे लोट उन्हां दे घरें धरे आउंदी। की आ उन्हां दा घर पट्टणों बची जांदा। होर बेबे जे आपा ना बेची हुंदी मैं ही किसे बहाने ना धरन दे जाके। देख लै पुत जस्से, 4 महीने हो गए, एक बारी इन्हां दे सरपंच दा तेरे कोले फोन आए, मुड़ के किसे ने बात ही नहीं छेड़ी गल दी। आया ती इन्हां दे पिंड दे सरपंच दा फोन बस उदी। मुड़के तो कोई गलबात नहीं हुई ना? मुड़के नहीं कोई हुई, इन्हां दे सरपंच नूं तां झाड़ता थी मैं। मैं सरपंच साहब तुसीं ऐ सोचो, जे थोड़े घर वाली थोड़ी मेहनत की कमाई मखाएं चोरी करके आपदे पेक्यां नूं भेजे, थोड़े मन ते की गुजरूगी? इदों बाद नहीं फिर कोई सुनेहा आया उहदा। हो सकता इन्हां दे सरपंच ने इन्हां नूं जवाब ही देता होवे। तूं ऐ देख पुत, इन्हां दे पंचायत वाले बंदे अपने मूहरे किवें बैठणगे, किहड़ा मूंह दिखाउणगे। हाँ मैं तां बस तलाक लऊंगी, तूं मैं तो करदा वकील ना गल। तू पुत उधर जा आंदा फिर वाली आणा दे मरीज सू कोले, ओदी राय ले ली वकील कोले। हां वकील कोले जाके आऊंगा। हां ओदी राय राय चंगी देऊगा। ओ देख ला सुखपाल पुत, तलाक दे पेपर उहने भेज ही दित्ते। कोई ना बेबे फिर मैं दे दूंगी तलाक, कोई ना ये तलाक मंगदा उहने। बेबे मैनू बहुत बदनाम करिया, अपने पिंड आए सरपंच नू बहुत कुछ बोलिया। कोई ना सरपंच केड़ा भुलिया पुत, ओनू पता है भी परिवार कहे जाए, अपने ते विश्वास है पुत ओनू। फिर भी बेबे मन च तो अगला सोचती होगा भी कोई ना कोई गल तो होगी, उ नहीं तलाक देंदे ये चंगी भली बसदी रसदी नू। हाँ ये तो गल हैगी है। ये फोन किहदा आ गया देखा भला। हैलो भूमे मर जा। मंगे तो बहुत औखा था, हुण की कहंदे फिर डॉक्टर? डॉक्टर तो पुत कहंदे कह नहीं सकदे कुछ, कोमाणा दा तां ही हुंदा कहंदा भी ऐ नहीं पता किन्ना क चिर पिया रहे मंजे च, ऐ नहीं पता साल च महीने च ठीक भी हो जाए। ताई फिर तो औखा बहुत है तेनू कली जनी नू है ना। होर पुत औखा तो हैगा ही है, औखे वर्गा औखा हाय रब्बा मेरे पुत दा की बनूगा। चल कोई ना ताई हरा हुरा साडा पाली बढ़ दिया करूगा। चंगा पुत धन्यवाद। परमात्मा ने सजा देती मैनू तो, जेड़ा मैं आपदे भाई दा घर पट्टिया थी, भतीजे दा घर बर्बाद करिया थी, उसे पाप की सजा दिती है मैनू तो परमात्मा ने, ता ही तो मेरे पुत दा एडा एक्सीडेंट हो गया। हाय रब्बा की बनू मेरे पुत दा। बे पुत तेरी भूआ ते तां रब ने बड़ा वक्त पाया, मंगा तां विचारा कौमा च वग गया। डॉक्टर कहिंदे हुण इहदा परमात्मा नूं पता वी इहदा की बनूगा। बहुत माड़ा होया बेबे। माड़े वर्गा माड़ा पुत, कदे सोचा भी नहीं ती जिहड़ा कुछ बन गया। मैथों तां मंगे दी हालत देखी नहीं जांदी। सही गल है पुत, मैथों तां तेरी भूआ रोंदी झली नहीं जांदी। जाके आईए पुत आपां अज उहनां कोले। वग चलदे आ बेबे। रब नहीं धुप कटदा, जे तेनू आया होवे भी जे दिन निग्गे होणगे फिर जाऊंगा।
ਨਾ ਨਾ ਇਹ ਨਹੀਂ ਕੱਢਦਾ ਹੈਗਾ ਹਾਂ ਇਹ ਨਹੀਂ ਕੱਢਦਾ ਚਲ ਬਾਗ ਚੱਲਦੇ ਆ ਇਹ ਤਾਂ ਬਾਈ ਬਾਲੀ ਵੱਡਾ ਵਕਤ ਪਾਤਾ ਰੱਬ ਨੇ ਤੇਰੇ ਤੇ ਤਾਂ ਇਹ ਤਾਂ ਮਾਲਕ ਤੇ ਭਰੋਸਾ ਰੱਖ ਸੱਚੇ ਪਾਤਸ਼ਾਹ ਤੇ ਇਹੀ ਠੀਕ ਕਰੂਗਾ ਨਾ ਨਾ ਭਾਬੀ ਮੈਨੂੰ ਤਾਂ ਨਹੀਂ ਲੱਗਦਾ ਵੀ ਠੀਕ ਹੋ ਜੂਗਾ ਮੈਨੂੰ ਤਾਂ ਮੇਰੇ ਪਾਪ ਦੀ ਸਜ਼ਾ ਮਿਲੀ ਹੈ ਇਹ ਮੈਂ ਪਾਪ ਵੀ ਬਹੁਤ ਵੱਡਾ ਕਰਿਆ ਸੀ ਜੱਸੇ ਪੁੱਤ ਤੁਹਾਡਾ ਘਰ ਪੱਟ ਕੇ ਸੁਖਪਾਲ ਨੇ ਨਹੀਂ ਛਾਂਪ ਚੋਰੀ ਕਰੀ ਸੀ ਪੁੱਤ ਮੈਂ ਚੱਕੀ ਸੀ ਕੰਧੌਲੀ ਤੋਂ ਅੱਛਾ ਹਾਂ ਭਾਬੀ ਸਾਡੇ ਘਰ ਦੇ ਹਾਲਾਤ ਬਾਹਲੇ ਮਾੜੇ ਸੀ ਭਾਬੀ ਗਰੀਬੀ ਬਾਹਲੀ ਸੀ ਘਰ ਦੀ ਇੱਕ ਬੰਦੇ ਦੇ ਪਿੰਡ 'ਚੋਂ ਅਸੀਂ ਪੈਸੇ ਦੇਣੇ ਸੀ ਉਹ ਕਹਿੰਦਾ ਜੇ ਪੈਸੇ ਨਹੀਂ ਦਿੰਦੇ ਮੈਂ ਥਾਣੇ ਜਾਂਦਾ ਮੈਂ ਇੱਥੋਂ ਛਾਂਪ ਦੇਖ ਕੇ ਰਿਹਾ ਨਹੀਂ ਗਿਆ ਪੁੱਤ ਗਰੀਬੀ ਨੇ ਮੈਨੂੰ ਚੋਰੀ ਕਰਨ ਲਈ ਮਜਬੂਰ ਕਰਤਾ ਮੈਨੂੰ ਨਹੀਂ ਸੀ ਪਤਾ ਵੀ ਇਹ ਕੁਛ ਹੋ ਜੂਗਾ ਤੇਰਾ ਤੇ ਸੁਖਪਾਲ ਦਾ ਤਲਾਕ ਹੋ ਜੂਗਾ ਸੁਖਪਾਲ ਦਾ ਕੋਈ ਕਸੂਰ ਨਹੀਂ ਪੁੱਤ ਸੁਖਪਾਲ ਦਾ ਕੋਈ ਕਸੂਰ ਨਹੀਂ ਤੈਂ ਤਾਂ ਸਾਰੀ ਉਮਰ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਤਰਿਆ ਸੀ ਇੱਥੇ ਕੀ ਤੇਰੀ ਮੱਤ ਮਾਰੀ ਗਈ ਤੈਂ ਕੀ ਕਰਾਉਣਾ ਸੀ ਛਾਂਪ ਤੋਂ ਤੈਨੂੰ ਲੋੜ ਸੀ ਤੂੰ ਮੈਨੂੰ ਦੱਸ ਦਿੰਦੀ ਨਾ ਤੈਨੂੰ ਜੱਸਾ ਜਵਾਬ ਦਿੰਦਾ ਤੀ ਨਾ ਮੈਂ ਦਿੰਦੀ ਤੀ ਤੂੰ ਪੈਸਾ ਧੇਲੀ ਲੈ ਜਾਂਦੀ ਭੂਆ ਬਾਲਾ ਗਲਤ ਕੰਮ ਕਰਿਆ ਤੂੰ ਤਾਂ ਆਪਦੇ ਭਤੀਜੇ ਦੇ ਘਰ ਪੱਟਤਾ ਨਾਲੇ ਤਾਂ ਤੇਰੀ ਆਪਦੀ ਗਈ ਨਾਲੇ ਤਾਂ ਭਤੀਜੇ ਦਾ ਘਰ ਪੱਟਤਾ ਦੱਸ ਨਹੀਂ ਕਾਂਬੜੀਏ ਕੀ ਮੱਤ ਮਾਰੀ ਗਈ ਤੇਰੀ ਭੂਆ ਤੂੰ ਇੱਕ ਵਾਰੀ ਕਹਿ ਕੇ ਤਾਂ ਦੇਖਦੀ ਮੈਨੂੰ ਜੇ ਕੋਈ ਲੋੜ ਸੀ ਤੈਨੂੰ ਬਾਹਲੀ ਮਾੜੀ ਅਸੀਂ ਕਰੀ ਸੁਖਪਾਲ ਨਾਲ ਗਾਹਾਂ ਇਸੇ ਸ਼ੱਕ ਚ ਨਾਲੇ ਬੇਇੱਜ਼ਤੀ ਹੋਰ ਇਹ ਤਾਂ ਜਿਹੜਾ ਕੁਛ ਬਣਨਾ ਤੀ ਬਣ ਗਿਆ ਬੇਇੱਜ਼ਤੀ ਕੀ ਛੋੜੀ ਜੀ ਹੈ ਨਾ ਕਸੂਰ ਤਾਂ ਤੇਰੀ ਭੂਆ ਚ ਸੀਗਾ ਜੱਸੇ ਮੇਰੀ ਧੀ ਨੂੰ ਐਵੇਂ ਬਦਨਾਮ ਕਰਤਾ ਅਸੀਂ ਅੱਡੇ ਘਟੀਆ ਬੰਦੇ ਸਮਝ ਲਏ ਤੁਸੀਂ ਨਾ ਅਸੀਂ ਆਪਦੀ ਧੀ ਦੇ ਘਰ ਦਾ ਖਾਵਾਂਗੇ ਇਹੋ ਜਿਹਾ ਕੰਮ ਤਾਂ ਸਾਡਾ ਰਾਜੂ ਵੀ ਨਹੀਂ ਕਰ ਸਕਦਾ ਨਾ ਤੁਸੀਂ ਬਿਨਾਂ ਸੋਚੇ ਸਮਝੇ ਮੇਰੇ ਤੇ ਐਡਾ ਘਟੀਆ ਇਲਜ਼ਾਮ ਲਾਇਆ ਮੈਂ ਹੁਣ ਤੈਨੂੰ ਕਦੇ ਮਾਫ਼ ਨਹੀਂ ਕਰ ਸਕਦੀ ਜੱਸੇ ਮੈਨੂੰ ਹੁਣ ਤੇਰਾ ਨਫ਼ਰਤ ਜੀ ਹੋ ਗਈ ਨਾ ਸੁਖਪਾਲ ਪੁੱਤ ਐ ਨਹੀਂ ਕਰਦੇ ਹੁੰਦੇ ਗਲਤੀ ਤਾਂ ਸਾਰੀ ਮੇਰੀ ਹੈ ਮੈਂ ਤੇਰੇ ਤੇ ਸ਼ੱਕ ਕਰ ਬੈਠੀ ਮੈਂ ਜੱਸੇ ਨੂੰ ਕਹਿਤਾ ਤੈਨੂੰ ਮਾਂ ਸਮਝਦੀ ਤੀ ਆਪਦੀ ਪੂਰਾ ਤੈਨੂੰ ਮੈਂ ਮਾਨ ਸਤਿਕਾਰ ਦਿੱਤਾ ਤੇਰੀ ਕਦੇ ਸੇਵਾ 'ਚ ਕੋਈ ਕਮੀ ਛੱਡੀ ਤੂੰ ਮੇਰੇ ਬਾਰੇ ਇਹ ਸੋਚਿਆ ਬੇਬੇ ਪੁੱਤ ਗਲਤੀ ਹੋ ਗਈ ਮੇਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਮੈਨੂੰ ਮਾਫ਼ ਕਰ ਦੇ ਪੁੱਤ ਮੈਨੂੰ ਮਾਫ਼ ਕਰ ਦੇ ਮੇਰੀ ਧੀ ਸੁਖਪਾਲ ਮੈਨੂੰ ਵੀ ਮਾਫ਼ ਕਰ ਦੀ ਮੈਥੋਂ ਗਲਤੀ ਹੋ ਗਈ ਹੁਣ ਕਦੇ ਇਹੋ ਜਿਹੀ ਗਲਤੀ ਨਹੀਂ ਹੁੰਦੀ ਮੈਥੋਂ ਤੈਨੂੰ ਨਹੀਂ ਮਾਫ਼ ਕਰਦੀ ਤੈਂ ਮੇਰਾ ਦਿਲ ਤੋੜਿਆ ਬੇਬੇ ਸਮਝਾ ਸੁਖਪਾਲ ਨੂੰ ਅਸੀਂ ਗਲਤੀ ਮੰਨੀ ਜਾਂਦੇ ਹਾਂ ਵਾਰੀ ਵਾਰੀ ਘਰ ਵਾਰੀ ਵਾਰੀ ਨਹੀਂ ਵੱਸਦੇ ਹੁੰਦੇ ਮੈਂ ਤੁਹਾਡੇ ਪਿੰਡ ਦੇ ਸਰਪੰਚ ਤੋਂ ਵੀ ਗਲਤੀ ਮੰਨਣ ਨੂੰ ਤਿਆਰ ਹਾਂ ਚੱਲ ਸੁਖਪਾਲ ਛੱਡ ਪੁੱਤ ਇਹ ਗੱਲ ਨੂੰ ਤੇਰੀ ਪਰਮਾਤਮਾ ਨੇ ਖੁਦ ਗਵਾਹੀ ਦੇਤੀ ਨਾ ਨਾ ਬੇਬੇ ਮੈਨੂੰ ਹੁਣ ਇਹ ਗੱਲ ਛੱਡਣ ਨੂੰ ਨਾ ਕਹਿਣਾ ਇਹ ਕਿਸੇ ਕੀਮਤ ਤੇ ਨਹੀਂ ਹੋ ਸਕਦਾ ਸੁਖਪਾਲ ਐ ਨਹੀਂ ਕਰਦੇ ਹੁੰਦੇ ਮੈਂ ਤੇਰੇ ਪੈਰੀ ਹੱਥ ਲਾ ਦਿੰਦਾ ਆ ਕੀ ਕਰੀ ਜਾਂਦੇ ਹੋ ਤੁਸੀਂ ਨਾ ਸੁਖਪਾਲ ਮੈਨੂੰ ਪੈਰੀ ਹੱਥ ਲਾ ਦਿੰਦੇ ਤੇਰੇ ਮੈਂ ਬਹੁਤ ਮਾੜਾ ਕਰਿਆ ਤੇਰੇ ਨਾਲ ਚਲੋ ਛੱਡੋ ਭੁੱਲ ਜਾਓ ਇਹਨੂੰ ਜਿਹੜਾ ਕੁਛ ਹੋਣਾ ਸੀ ਹੋ ਗਿਆ ਸੱਚੀ ਸੁਖਪਾਲ ਪਰ ਅੱਗੇ ਤੋਂ ਜ਼ਿੰਦਗੀ 'ਚ ਮੇਰੇ 'ਤੇ ਇਹੀ ਜਾਇਲ ਜਾਮ ਨਾ ਲਾਈ ਮੇਰੀ ਜਾਨ ਭਾਵੇਂ ਮੰਗਦੀ ਨਾ ਸੁਖਪਾਲ ਜਮਾਂ ਨਹੀਂ ਦੁਨੀਆ ਇੱਧਰ ਦੀ ਉੱਧਰ ਹੋ ਸਕਦੀ ਹੈ ਤੇਰੇ ਬਾਰੇ ਮੈਂ ਇਹੋ ਜਿਹਾ ਮੁੜ ਕੇ ਸੋਚ ਵੀ ਨਹੀਂ ਸਕਦਾ ਕਦੇ ਨਾ ਪੁੱਤ ਜਮਾਂ ਨਹੀਂ ਪੁੱਤ ਜਮਾਂ ਨਹੀਂ ਸਾਡੇ ਤਾਂ ਪਤਾ ਨਹੀਂ ਕੀ ਅੱਖਾਂ 'ਤੇ ਪਰਦਾ ਪੈ ਗਿਆ ਕਦੇ ਇਹੀ ਜਿਹੀ ਗੱਲ ਤਾਂ ਸੋਚੀ ਵੀ ਨਾ ਮੇਰੀ ਧੀ ਅਸੀਂ ਤਾਂ ਪੁੱਤ ਤੈਥੋਂ ਲੱਖ ਵਾਰੀ ਗਲਤੀ ਮੰਨਦੇ ਹਾਂ ਸਾਨੂੰ ਤੇਰੀ ਬਹੁਤ ਲੋੜ ਹੈ ਧੀ ਇਹ ਬਹੁਤ ਜ਼ਿਆਦਾ ਲੋੜ ਹੈ ਤੇਰੀ ਸਾਨੂੰ ਨਾ ਨਾ ਜਾਊਗੀ ਭੈਣ ਜੀ ਜਾਊਗੀ ਤੁਹਾਡੇ ਨਾਲ ਹਾਂਜੀ ਸਤਿ ਸ਼੍ਰੀ ਅਕਾਲ ਸਲਾਮ ਅਦਾਬ ਨਮਸਕਾਰ ਤੁਸੀਂ ਜੁੜੇ ਹੋ ਪਿੰਡੂ ਬਿਰਸਾ ਦੇ ਨਾਲ ਹੁਣ ਵਾਰੀ ਹੈ ਤੁਹਾਡੀ ਜਾਣੀ ਕਮੈਂਟ ਕਰਨ ਵਾਲਿਆਂ ਦੀ ਬਲਵਿੰਦਰ ਸਿੰਘ ਛੰਦੜਾ ਅਰਸ਼ਪ੍ਰੀਤ ਸਿੰਘ ਸੰਧੂ ਸਹਿਜਪ੍ਰੀਤ ਸ਼ਹਿਰੀ ਬਠਿੰਡਾ ਗੁਰਸੇਵਕ ਜਗੇਪਲ ਮਨਜੀਤ ਸਿੰਘ ਸੁਖਨੰਦ ਕੁਲਵਿੰਦਰ ਕੌਰ ਗਰੇਵਾਲ ਲੁਧਿਆਣਾ ਪੂਜਾ ਸ਼੍ਰੀ ਗੰਗਾਨਗਰ ਜਗਸੀਰ ਸਿੰਘ ਪਿੰਡ ਢਪਾਲੀ ਤੇਜਾ ਸਿੰਘ ਮਨਜੀਤ ਕੌਰ ਨਿਊ ਚੰਡੀਗੜ੍ਹ ਮਾਸਟਰ ਅਵਤਾਰ ਸਿੰਘ ਅੱਕਾਂ ਵਾਲੀ ਨਵੂ ਚਹਿਲ ਅਹਿਮਦਪੁਰ ਜਸ ਟਿਵਾਣਾ ਇਟਲੀ ਹਰਮੀਤ ਸਿੰਘ ਕਲੇਰ ਜੋਗਿੰਦਰ ਕੌਰ ਹਰਪ੍ਰੀਤ ਸਿੰਘ ਜਸਵੀਰ ਸਿੰਘ ਕੈਨੇਡਾ ਰਜਤ ਗਰਗ ਪਿੰਡ ਸੇਖੂ ਜ਼ਿਲ੍ਹਾ ਬਠਿੰਡਾ ਸੁਖਦੇਵ ਸਿੰਘ ਨੰਬਰਦਾਰ ਪਿੰਡ ਮੜਮਲੂ ਸ਼ੁਕਰੀਆ ਜੀ ਮਿਹਰਬਾਨੀ ਜਿਹੜਾ ਤੁਸੀਂ ਐਪਰੀਸ਼ੀਏਟ ਕਰ ਰਹੇ ਹੋ ਲਗਾਤਾਰ ਪਿੰਡੂ ਵਿਰਸਾ ਨੂੰ ਆਪਣੇ ਘਰ ਦੀ ਰੌਣਕ ਬਣਾਇਆ ਹੋਇਆ ਹਾਂਜੀ ਸਾਰੇ ਜਣੇ ਲਾਇਕ ਸ਼ੇਅਰ ਕਮੈਂਟ 'ਤੇ ਜ਼ਰੂਰ ਕਰਿਓ ਸਾਡੀ ਤਾਜ ਨੂੰ ਦੱਸਿਓ ਕਿਵੇਂ ਲੱਗੀ